सारे इकट्ठे हो रहे हैं, अगों की तजवीज बनती है वो आप दस देंगे। सारे ढींसा साहब और बरनला साहब का परिवार भी है, दूजे तलवंडी साहब का परिवार भी है, श्रोमणी अकाली दल के ही सारा जरा एक एक जो गुलदस्ता से हम थोड़ा जहा बिखरिया हो ठीक है, उन्होंने इकट्ठा तो करना ही पेगा। देखो गल इस तरह कि श्रोमणी अकाली दल के प्रधान साहब जी टीम है उन्होंने बड़े पंथ के हितों में गल करने वास्ते बड़ी स्थिरता के नाल सोचना चाहिए। तो जे तुसी हर गल के उत्ते यही सोची जाओगे कि असी पिछों वर्क लीडर कटी जाने हैं, असी कोई गल नहीं कर देनी, किसी भी विचार ना समझ नहीं होंगे, ये मतलब कि आपा तो डिकेटर ना रवैया अपनाया हो रखड़ा साहब बाकी सारे लीडर इसे तरह अभी अगला मैं जगह गई है उ सारे आप कट्ठे हुए हैं, इतने जलंधर मिलते रहने हैं, कोई गल नहीं हैगी। ਸਾਡੇ ਨਾਲ ਬੀਬੀ ਜਗੀਰ ਕੌਰ ਹੋਰੀ ਜੁੜ ਗਏ ਨੇ। ਬੀਬੀ ਜੀ ਸਵਾਗਤ ਹੈ D5 ਚੈਨਲ ਪੰਜਾਬੀ ਤੇ। ਸਤਿ ਸ਼੍ਰੀ ਅਕਾਲ ਜੀ, ਸਾਰੇ ਨੂੰ ਬਾਈ ਖਾਲਸਾ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਜੀ ਜਿਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਿਹਾ ਹੈ ਉਸ ਦੇ ਉੱਤੇ ਤੁਹਾਡਾ ਪ੍ਰਤੀਕਰਮ ਜਾਣਾਂਗੇ। ਤੁਹਾਨੂੰ ਤੇ ਜਗਮੀਤ ਬਰਾੜ ਹੋਰਾਂ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਤੇ ਜਗਮੀਤ ਬਰਾੜ ਹੋਰਾਂ ਨੂੰ ਤਾਂ ਨੋਟਿਸ ਵੀ ਭੇਜ ਦਿੱਤਾ ਗਿਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? देखो गल इस तरह कि श्रोमणी अकाली दल के प्रधान साहब जी टीम है उन्होंने बड़े पंथ के हितों में गल करने वास्ते बड़ी स्थिरता के नाल सोचना चाहिए, क्योंकि जे तुसी हर गल के उत्ते यही सोची जाओगे कि असी पिछों वर्क लीडर कटी जाने हैं, असी कोई गल नहीं कर देनी, असी किसी भी विचार ना समझ नहीं होंगे, ये मतलब कि आपा तो डिकेटर ना रवैया अपनाया हो चाहिए। तो यह है क्या कि जे थानू किसी माड़ी मोटी गिला होंगे तो उन्होंने बुला के पूछ लो भी की गल की है, आप चाहते की है। जो जगमीत सिंह बराड़ है उन्हें मैं समझती है कि ठीक है कि उदो किसी ने अधिकार नहीं सी दिते उन्होंने कि तुम भी कमेटी बनाओ, उन्हें कमेटी बनाती वो तुमने सोचा होना कि उदो उन्होंने गल की सी भी आप जी झूंदा कमेटी है वो जिते जे नुकते है वह विचार लेने चाहिए है जी, ते विचार के ते आपा कोई हल कढ़ीए कि श्रोमणी अकाली दल का नुकसान जिहड़ा हो रहा उन्हों आपा इकट्ठा करनी जी। पर उन्होंने जो नहीं सुनी उन्हें चिट्ठी लिखी फिर उन्हें एक कमेटी बना दिती, कमेटी भावे चलो देखो हर एक अपना अपना एक तरीका होंगे काम करता बैठ के सलाह करिए, किसी ने यह नहीं सी किया कि तुसी कमेटी बनाओ, उन्हें एज ए एक मैंबर ऑफ श्रोमणी अकाली दल उन्हें महसूस किया कि मैं एक एफर्ट्स करा कि जे चार बंदे बैठ के सिर जोड़ के कोई विचार कर ले, गल इन्नी क्यों सी वो गल वधी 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 इत्थे तक आ गई, इन्होंने नोटिस देता, उन्होंने जवाब देता, हुण भी जान के जवाब दिता, जान के मैं किसी इंडिविजुअल तौर उत्ते नहीं गल करना चाहती, पर मेरा तो सिर्फ एक गल कहन दा ये फर्ज है कि प्रधान साहब श्रोमणी अकाली दल बिना वजह तो जे श्रोमणी अकाली दल के लीडर इस तरह कले कले बाहर कट के इस पार्टी खत्म करे तो फिर तो बहुत नुकसान है जी, दर्द सारे वास्ते ही दर्द से मैं हूँ भावे उन्होंने मेरे से एक्शन लिया होया बिना वजह बिना किसी ना कोई नुक्स ना कोई गलती ना कोई ये भी नहीं दस्या किसी ने भी मेरी गलती की है जी। अच्छा ਤੁਹਾਡੇ ਨਾਲ ਬੀਬੀ ਜੀ ਤੁਹਾਡੇ ਨਾਲ ਦੁਬਾਰਾ ਕਿਸੇ ਦਾ ਸੰਪਰਕ ਹੋਇਆ ਕਿਸੇ ਅਕਾਲੀ ਆਗੂ ਦਾ ਜਦੋਂ ਤੁਹਾਡੇ ਤੇ ਕਾਰਵਾਈ ਹੋਈ ਉਸ ਤੋਂ ਬਾਅਦ ਦੇ ਵਿੱਚ ਕਿਸੇ ਨਾਲ ਸੰਪਰਕ ਹੋਇਆ ਹੋਵੇ? ਨਹੀਂ ਮੇਰਾ ਇਸ ਦਾ ਕੋਈ ਸੰਪਰਕ ਨਹੀਂ ਹੋਇਆ ਕਿ ਕਿਸੇ ਨੇ ਮੈਨੂੰ ਇਹ ਗੱਲ ਕੀਤੀ ਹੋਵੇ, ਮੈਨੂੰ ਠੀਕ ਹੈ ਇੱਕ ਦੋ ਇਦਾਂ ਟੈਲੀਫੋਨ ਤੇ ਮੈਂ ਗੱਲਾਂ ਕਰਦੀ ਰਹਿੰਦੀ ਸਾਰਿਆਂ ਦੇ ਨਾਲ ਹੀ ਹੁੰਦੀਆਂ ਮੇਰੀਆਂ ਤਕਰੀਬਨ ਆਲਮੋਸਟ ਕਾਫੀ ਲੀਡਰਾਂ ਦੇ ਨਾਲ ਮੇਰੀ ਗੱਲ ਚੱਲਦੀ ਰਹਿੰਦੀ ਹੈ ਔਰ ਮੈਨੂੰ ਫੰਕਸ਼ਨਾਂ ਵਿੱਚ ਵੀ ਮਿਲਦੇ ਹੈ, ਇਕੱਠੇ ਅਸੀਂ ਬੈਠਦੇ ਹਾਂ ਗੱਲਾਂ ਕਰਦੇ ਹਾਂ ਸਭ ਕੁਛ ਹੈ, ਮੈਂ ਕਦੀ ਕੋਈ ਪੰਥ ਵਿੱਚ ਸ਼ੇਕੀ ਹੋਈ ਹੈ ਜਿੱਥੇ ਅਸੀਂ ਬੈਠਦੇ ਹਾਂ ਲੀਡਰ ਸਾਰੇ ਇਕੱਠੇ ਹੁੰਦੇ ਹੈ ਬੈਠਦੇ ਹੈ, ਮੈਨੂੰ ਕਈ ਵਾਰੀ ਕਈ ਵਿਆਹਾਂ ਵਿੱਚ ਬੈਠੇ ਹੈ ਫੰਕਸ਼ਨਾਂ 'ਚ ਮਰਨੇ ਜਿਲ੍ਹਿਆਂ ਵਿੱਚ ਪਟਿਆਲੇ ਅਸੀਂ ਇਕੱਠੇ ਹੋਏ ਹਾਂ, ਰੰਕੇ ਸਾਹਿਬ ਰੱਖੜਾ ਸਾਹਿਬ ਬਾਕੀ ਸਾਰੇ ਲੀਡਰ ਇਸੇ ਤਰ੍ਹਾਂ ਅਸੀਂ ਲਾਂਡਰਾ ਮੈਂ ਭਤੀਜੇ ਦੇ ਵਿਆਹ 'ਚ ਗਈ ਹਾਂ ਉੱਥੇ ਕਈ ਸਾਰੇ ਆਪਾਂ ਇਕੱਠੇ ਹੋਏ ਹਾਂ, ਇੱਥੇ ਜਲੰਧਰ ਮਿਲਦੇ ਰਹਿੰਦੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਲੀਡਰ ਮੈਨੂੰ ਮਿਲਦੇ ਨਹੀਂ ਹੈ ਜਾਂ ਚੰਦੂ ਮਾਜਰਾ ਸਾਹਿਬ ਮਿਲੇ ਹੈ ਮੈਨੂੰ, ਬਾਕੀ ਵੀ ਸਾਰੇ ਮਿਲਦੇ ਰਹਿੰਦੇ ਜੀ, ਮਲੂਕਾ ਸਾਹਿਬ ਦਾ ਵੀ ਗੱਲ ਹੋਈ ਹੈ ਟੈਲੀਫੋਨ ਤੇ ਵੀ ਮੇਰੀ, ਮਤਲਬ ਕੋਈ ਏਦਾਂ ਦੀ ਗੱਲ ਨਹੀਂ ਅਸੀਂ ਕਰਦੇ ਵੀ ਕੋਈ ਉਹੋ ਜਿਹੀ ਸਾਡੇ ਨਾਲ ਕੋਈ ਮਤਭੇਦ ਹੋਵੇ। ਸੋ ਮੈਂ ਸਿਰਫ ਇੱਕੋ ਗੱਲ ਕਹਿੰਦੀ ਹੈ ਕਿ ਹਰ ਲੀਡਰ ਦੇ ਮਨ 'ਚ ਇੱਕ ਚਿੰਤਾ ਹੈ ਕਿ ਸਾਡਾ ਨੁਕਸਾਨ ਬਹੁਤ ਵੱਡਾ ਹੋ ਰਿਹਾ ਜੀ, ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਪ੍ਰਧਾਨ ਸਾਹਿਬ ਦੇ ਕੋਲ ਬੈਠੇ ਜਿਹੜੇ ਕੁਝ ਵਿਅਕਤੀ ਹੈ
ਉਹ ਕਿਉਂ ਉਹਨਾਂ ਨੂੰ ਭੰਬਲ ਭੁੱਸਿਆਂ 'ਚ ਪਾਈ ਜਾਂਦੇ ਆ, ਕਿਉਂ ਨਹੀਂ ਇਹਨਾਂ ਨੂੰ ਬੜੀ ਆਰਾਮ ਦੇ ਨਾਲ ਸੋਚਣ ਦੇ ਸਮਾਂ ਦਿੰਦੇ ਕਿ ਉਹ ਇਹਨੂੰ ਸੋਚ ਕੇ ਦੱਸਣ ਵੀ ਇਹ ਗੱਲ ਹੋ ਕਿਉਂ ਰਹੀ ਹੈ, ਕਿਹੜੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਬੇਰੂ ਖੇਰੂ ਆਪਾਂ ਕਰੀ ਜਾਂਦੇ ਹਾਂ, ਜੀ ਕਿ ਕਿਹੜੀ ਗੱਲ ਹੈ ਜਿਹੜੇ ਉਹਦੇ ਨਾਲ ਐਂ ਪੈਰ 'ਚ ਪੈਰ ਜੀ ਠੀਕ ਹੈ ਇਹਨਾਂ ਦੇ ਪੈਰ ਦੀ ਜੁੱਤੀ 'ਚ ਜੁੱਤੀ ਪਾ ਕੇ ਤੁਰਦੇ ਸੀਗੇ, ਉਹਦੇ ਨਾਲ ਸਾਹ ਨਾਲ ਸਾਹ ਤੁਰਦੇ ਸੀਗੇ, ਜੀ ਕਿਉਂ ਉਹਨਾਂ 'ਤੇ ਉੱਥੇ ਸ਼ੱਕ ਕਰੀ ਜਾ ਰਹੇ ਹੋ, ਜੀ ਕਿਉਂ ਮਤਲਬ ਵੀ ਉਹਨਾਂ ਨੂੰ ਕਿਉਂ ਐਸੇ ਸ਼ੱਕ ਪਈ ਜਾਂਦੇ ਆ, ਕਿਹੜੀ ਗੱਲ ਕੀ ਹੈ ਕਿ ਉਹ ਉਹਨਾਂ ਦੇ ਮਨ ਦੇ ਉੱਤੇ ਕੀ ਹੈ ਸਾਨੂੰ ਦੱਸਣ ਤੇ ਸਹੀ ਖੁੱਲ੍ਹ ਕੇ ਦੱਸਣ। ਅੱਛਾ ਬੀਬੀ ਜੀ, ਮੇਰੇ ਨਾਲ ਨਾ ਪ੍ਰੋਗਰਾਮ ਦਾ ਹਿੱਸਾ ਬਣੇ ਹੋਏ ਨੇ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਅਕੀਦਾ। ਅਕੀਦਾ ਸਰ ਵੀ ਤੁਹਾਡੇ ਨਾਲ ਮੁਖਾਤਿਬ ਹੋਣਗੇ। ਜੀ ਬੀਬੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅਕੀਦਾ ਸਾਹਿਬ, ਠੀਕ ਹੋ? ਹਾਂ ਠੀਕ ਹੈ ਬੀਬੀ ਜੀ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਰਾਬਰ ਕੋਈ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਬਣਨ ਜਾ ਰਿਹਾ ਕਿ ਇਦਾਂ ਹੀ ਰਹੂਗਾ ਸਾਰਾ ਕੁਝ? ਤੁਸੀਂ ਜਦੋਂ ਬਣੇਗਾ ਦੱਸ ਦਿਆਂਗੇ। ਹਾਂਜੀ ਨਹੀਂ ਕੋਈ ਗੱਲ ਹੈਗੀ, ਕਿਉਂਕਿ ਕੁਝ ਅਖਬਾਰਾਂ ਦਾ ਸੰਕੇਤ ਦਿੱਤੇ ਆ ਵੀ ਸ਼੍ਰੋਮਣੀ ਅਕਾਲੀ ਦਲ ਨਵਾਂ ਬਣਨ ਜਾ ਰਿਹਾ। ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਹੀ ਸਾਰਾ ਜਿਹੜਾ ਨਾ ਇੱਕ ਇੱਕ ਜਿਹੜਾ ਗੁਲਦਸਤਾ ਸੀਗਾ ਹੁਣ ਥੋੜਾ ਜਿਹਾ ਵਿਖਰਿਆ ਹੋਇਆ, ਠੀਕ ਹੈ, ਉਹਨਾਂ ਨੂੰ ਇਕੱਠਾ ਤੇ ਕਰਨਾ ਹੀ ਪਏਗਾ। ਅਸੀਂ ਸਾਰੇ ਇਕੱਠੇ ਹੋ ਰਹੇ ਹਾਂ, ਅੱਗੋਂ ਕੀ ਤਜਵੀਜ਼ ਬਣਦੀ ਹੈ ਉਹ ਆਪਾਂ ਦੱਸ ਦਿਆਂਗੇ। ਸਾਰੇ ਢੀਂਡਸਾ ਸਾਹਿਬ ਹੋਰੀ ਵੀ, ਬਰਨਾਲਾ ਸਾਹਿਬ ਦਾ ਪਰਿਵਾਰ ਵੀ ਹੈ, ਦੂਜੇ ਕਲਵੱਡੀ ਸਾਹਿਬ ਦਾ ਪਰਿਵਾਰ ਵੀ ਹੈ, ਜਿੰਨੇ ਵੀ ਲੀਡਰ ਹੈਗੇ ਆ ਮਹਿਸੂਸ ਕਰ ਰਹੇ, ਜਿਹੜੇ ਉੱਥੇ ਬੈਠੇ ਆ ਉਹ ਵੀ ਮਹਿਸੂਸ ਕਰ ਰਹੇ ਆ। ਇਹ ਨਾ ਮਤ ਇਹ ਮਤ ਸੋਚੀਏ ਕਿ ਉਹ ਨਹੀਂ ਮਹਿਸੂਸ ਕਰਦੇ। ਜਿੰਨੇ ਵੀ ਸੀਨੀਅਰ ਲੀਡਰ, ਭਾਵੇਂ ਕੋਈ ਮੈਂਬਰ ਐਸ ਡੀ ਪੀ ਸੀ ਹੈ, ਭਾਵੇਂ ਕੋਈ ਵਰਕਰ ਹੀ ਹੈ, ਕੋਈ ਜ਼ਿਲ੍ਹਾ ਪ੍ਰਧਾਨ ਹੈ, ਜਾਂ ਕੋਈ ਲੀਡਰ ਸਾਡੇ ਜਿਹਨਾਂ ਨੂੰ ਆਪਾਂ ਸਤਿਕਾਰ ਦਿੰਦੇ ਹਾਂ, ਆਗੂਆਂ 'ਚ ਸਮਝਦੇ ਹਾਂ, ਉਹ ਵੀ ਸਾਰੀ ਚਿੰਤਤ ਹੈ। ਸਮਾਂ ਆਏਗਾ, ਗੁਰੂ ਕਿਰਪਾ ਕਰੇਗਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਬੇਰੂ ਖੇਰੂ ਨਹੀਂ ਹੋਣ ਦੇਣਾ, ਸ਼੍ਰੋਮਣੀ ਅਕਾਲੀ ਦਲ ਇੱਕ ਹੋਏਗਾ ਔਰ ਤਕੜੇ ਹੋ ਕੇ ਅਸੀਂ ਕੰਮ ਕਰਾਂਗੇ। ਜੇ ਜੇ ਇੱਕ ਜੇ ਇੱਕ ਨਾ ਹੋਇਆ, ਸੁਖਬੀਰ ਬਾਦਲ ਦਾਦਾ ਲਾਹੀ ਪਾਰਟੀ ਹੈ, ਤੁਹਾਡੀ ਤਾਂ ਪਾਰਟੀ ਹੈ ਨਹੀਂ, ਇਹ ਤਾਂ ਸੁਖਬੀਰ ਬਾਦਲ ਦੀ ਮਾਲਕੀਆਂ ਦਾ ਪਾਰਟੀ ਹੈ, ਜੇ ਤੁਹਾਨੂੰ ਨਾਂ ਵਿੱਚ ਸਵੀਕਾਰ ਕਰਨਗੇ ਫਿਰ ਤੁਸੀਂ ਕਰੋਗੇ? ਮੈਂ ਸ਼੍ਰੋਮਣੀ ਅਕਾਲੀ ਦਲ ਦੇ ਕਰਾਂਗੀ ਨਾ ਜੀ, ਉਹ ਸੁਖਬੀਰ ਬਾਦਲ ਆਪਣੀ ਫਿਰ ਰੱਖੀ ਰੱਖੇਗਾ, ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਕਰੀ ਜਾਵਾਂਗੇ। ਓਕੇ, ਤੇ ਮਤਲਬ ਸੰਕੇਤ ਆ ਗਏ ਸਾਹਮਣੇ ਵੀ ਤੁਸੀਂ ਕੁਝ ਨਵਾਂ ਵੀ ਕਰ ਲਓਗੇ, ਕੋਈ ਪਿੱਛੇ ਪਿਛਾਏ ਗੱਲ ਹੈ ਨਹੀਂ। ਅਸੀਂ ਹੁਣ ਦੇਖੋ ਜੀ, ਅਸੀਂ ਬੀਜੇਪੀ 'ਚ ਜਾਈਏ, ਅਸੀਂ ਕਾਂਗਰਸ 'ਚ ਜਾਈਏ, ਅਸੀਂ ਆਮ ਆਦਮੀ ਪਾਰਟੀ, ਅਸੀਂ ਤਾਂ ਜਾਣਾ ਨਹੀਂ ਕਿਸੇ ਪਾਰਟੀ 'ਚ, ਠੀਕ ਹੈ ਜੀ। ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਜ ਮਹਿਸੂਸ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਜਿਹੜਾ ਇਤਿਹਾਸ ਹੈ ਉਹ ਕਲੰਕਿਤ ਨਾ ਹੋਵੇ, ਉਹਨੂੰ ਮੁੜ ਕੇ ਸੁਰਜੀਤ ਕੀਤਾ ਜਾਵੇ, ਇਕੱਠਾ ਕੀਤਾ ਜਾਵੇ, ਮਿਲ ਕੇ ਵਿਚਾਰਾਂ ਕੀਤੀਆਂ ਜਾਣ, ਪੰਜਾਬ ਦਾ ਸੋਚਿਆ ਜਾਵੇ, ਪੰਜਾਬ ਦੇ ਹਿੱਤਾਂ ਦਾ ਸੋਚਿਆ ਜਾਵੇ, ਪੰਜਾਬ ਦੇ ਮੁੱਦੇ ਜਿਹੜੇ ਆ ਉਹ ਇਕੱਤਰ ਹੋ ਕੇ ਆਪਾਂ ਉਸ ਦੀ ਗੱਲ ਕਰੀਏ, ਤਾਂ ਜੋ ਉਹਨਾਂ ਦਾ ਹੱਲ ਕਰਾ ਸਕੀਏ। ਹੁਣ ਕੀ ਕੀਤਾ ਜਾਏ ਦੱਸੋ ਜੀ। ਜੀ ਮਿਹਰਬਾਨੀ, ਮਿਹਰਬਾਨੀ ਬੀਬੀ ਜੀ, ਮਿਹਰਬਾਨੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ। ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।